ਜਿਹੜਾ ਵੀ ਅਧਿਆਪਕ ਚਾਹੇ ਕਿਤੇ ਵੀ ਹੈ ਜੀ, ਜੇ ਕੋਈ ਨਵੇਕਲਾ ਢੰਗ ਅਪਣਾਉਂਦਾ, ਕਿਸੇ ਵੀ ਵਿਧੀ ਨੂੰ ਅਪਣਾਉਂਦਾ, ਨਵੀਂ ਵਿਧੀ ਨੂੰ ਅਪਣਾਉਂਦਾ, ਤਾਂ ਮੈਨੂੰ ਲੱਗਦਾ ਹੁੰਦਾ ਵੀ ਉਹ ਚਾਹੇ ਕਿਸੇ ਵੀ ਸਕੂਲ ਵਿੱਚ ਹੋਵੇ ਤਾਂ ਬੱਚਿਆਂ ਨੂੰ ਬਹੁਤ ਕੁਝ ਦੇ ਸਕਦਾ। हरेक पंजाबी गाँव। सो जे असी इस विधि में बच्चों नूं सिखाउण लई लै आवांगे, मनोरंजन भी होजूगा, सिक्ख्या भी होगी। ये तो मेरी रुचि वाला काम है जी, ये मेरा शौक है। जिमें किसी ने कहा भी तू पहाड़ से चढ़ रहा, इन्ना तेरे सिर पर भार आ भी तेन भार नहीं लगता, वो कहता भी ये तो मेरा शौक है, मेरी खुशी है ना। वो जद चाह नाल पढ़दे ने बड़े सोहने लगते ने, जद पेंसल फड़दे ने बड़े सोहने लगते ने। ची ची करदे चिड़िया दा, कलकल करदियां नदियां दा, छां छां करदे बिरखां दा अपना ही तराना हुंदा है। मैं सुनिया एक देश अजिहा भी है जिथे मां बोली बोलन ते जुर्माना हुंदा है, ते जिथे मां बोली बोलन ते स्कूलां च जुर्माना हुंदा है, उत्थे ही सरकारी स्कूल दे विच टीचर्स ने जिहड़े मां बोली नूं बचाउण दे लई पूरी मेहनत करदे पए ने, अलग अलग तरीके अपना रहे ने। जिहड़े पुराने तरीके सी जदों गा गा के बच्चों नूं समझाया जांदा सी, सिखाया जांदा सी, उसे तरीके दे नाल हुण टीचर्स ने जिहड़े बच्चों नूं पंजाबी मां बोली दे नाल जोड़ रहे ने, नवेकले ढंग आ जिहड़े उह अपनाए जा रहे ने। ते साडे नाल ने करमजीत जी, जिहड़े कि काफ़ी लंबे समय तो अपनी सेवा वा जिहड़ी बच्चों के लिए निभा रहे ने, उन्हां लई लिखदे ने, उन्हां लई गीत ने जिहड़े गाते ने, गलबात करदे उन्हां नाल। सर बहुत बहुत स्वागत है तुहाडा प्रो पंजाबी। सत श्री अकाल जी, सारे दर्शकों मेरे वालों प्यार भरी सत श्री अकाल जी। सर माँ बोली नाल तुहाडा प्यार किन्ना गा, क्योंकि हुण पिछे जी तुहानूं अवार्ड भी मिल के मिलिया है, ते तुसीं बच्चों के लिए गीत लिखते भी हो, गाने भी हो जी। देखो जी, पंजाब की धरती से जिन्हें जन्म लिया उन्हूं पंजाबी माँ बोली नाल प्यार हो गई है ना। तो पंजाब की धरती नूं माण है, इत्थे गुरु साहिबान ने इस बोली नूं माण बख्शा, गुरु साहिबान ने गुरबाणी की रचना की है इस बोली दे विच। बाबा शेख फरीद जी, बाबा बुल्ले शाह जी, किन्ने सारे नाम ने जिन्हां ने इस बोली दे विच बहुत वधिया साहित्य लिखा, बहुत वधिया रचनावां लिखियां। अच्छा, सुनिया कि तुसीं बड़े ही अनोखे ढंग दे नाल बच्चों नूं पढ़ा रहे हो, समझा रहे हो, जिहड़े ढंग अजकल कोई अपना नहीं रहा सी। पहलां जिहड़े जिस टाइम साडे माँ बाप पढ़ते से, उस टाइम इह गा गा के पढ़ाया जांदा सी। हाँ जी, जदों मैं ETT का कोर्स किया सीगा, एक अध्यापक बनने लई जिहड़ा कोर्स करना पैंदा, साडे अध्यापक साहिबान ने साडे नाल इही गल कीती हमेशा कि बच्चा जदों स्कूल आउंदा ਤਾਂ ਉਸਦੇ ਅੰਦਰ ਕੋਈ ਪ੍ਰੈਸ਼ਰ ਨਾ ਹੋਵੇ, ਉਸਨੂੰ ਇੱਦਾਂ ਨਾ ਲੱਗੇ ਵੀ ਮੈਂ ਸਕੂਲ ਕਿਤੇ ਪੜ੍ਹਨ ਲਈ ਇੱਕ ਬੋਝ ਆ ਮੇਰੇ 'ਤੇ। ਸੋ ਉਸ ਵੇਲੇ ਹੀ ਸਾਨੂੰ ਉਹਨਾਂ ਨੇ ਕਿਹਾ ਸੀ ਵੀ ਕੋਈ ਨਵੇਕਲੇ ਤਰੀਕੇ ਤੁਸੀਂ ਬੱਚੇ ਲਈ ਅਪਣਾਓਗੇ ਤਾਂ ਬੱਚੇ ਨੂੰ ਵਧੀਆ ਲੱਗੂ ਸਕੂਲ ਆਉਣਾ। ਪਹਿਲਾਂ ਮੈਂ ਪ੍ਰਾਇਮਰੀ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਲੰਬਾ ਸਮਾਂ ਸੇਵਾ ਕੀਤੀ ਆ, ਤਾਂ ਉਸ ਵੇਲੇ ਪੰਜਾਬੀ ਵਰਨਮਾਲਾ ਨੂੰ ਪੜ੍ਹਾਉਣ ਲਈ ਅਸੀਂ ਫਿਰ ਗੀਤ ਤਿਆਰ ਕੀਤਾ ਸੀ ਵੀ ਊੜਾ ਊੜਾ ਊੜਾ, ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ, ਊੜਾ ਊੜਾ ਉਂਗਲ ਊੜਾ ਊਠ। ਫਿਰ ਬੱਚੇ ਨਾਲ ਗਾ ਗਾ ਕੇ ਜਦੋਂ ਸਿੱਖਦੇ ਸੀ ਤਾਂ ਬੜੀ ਜਲਦੀ ਸਿੱਖ ਜਾਂਦੇ ਸੀਗੇ। ਅਤੇ ਤੁਸੀਂ ਖੁਦ ਤਿਆਰ ਕੀਤੇ ਆ? ਹਾਂਜੀ, ਇਹ ਸਾਰੇ ਗੀਤ ਪੰਜਾਬੀ ਦੇ ਵਿੱਚ ਮੇਰੀਆਂ ਵੈਸੇ 10 ਕਿਤਾਬਾਂ ਆ ਚੁੱਕੀਆਂ ਨੇ। ਪੰਜਾਬੀ ਵਰਨਮਾਲਾ ਦਾ ਪੂਰਾ ਗੀਤ ਅਸੀਂ ਲਿਖ ਕੇ ਇਹਦੀ ਵੀਡੀਓ ਬਣਾਈ ਸੀ। ਇਸ ਗੀਤ ਨੂੰ ਅਮੈਰੀਕਨ ਇੰਡੀਅਨ ਫਾਊਂਡੇਸ਼ਨ ਟਰੱਸਟ ਵੱਲੋਂ ਨਵੇਕਲੀ ਵਿਧੀ ਰਾਹੀਂ ਪੜ੍ਹਾਉਣ ਕਰਕੇ ਫਸਟ ਪ੍ਰਾਈਜ਼ ਮਿਲਿਆ ਸੀ, ਪਹਿਲਾ ਇਨਾਮ ਮਿਲਿਆ ਸੀ ਇਸ ਗੀਤ ਨੂੰ। ਅਤੇ ਤੁਹਾਨੂੰ ਕੀ ਲੱਗਦਾ ਕਿ ਬੱਚੇ ਆ ਜਿਹੜੇ ਬੱਚਿਆਂ ਤੋਂ ਮਾਂ ਬੋਲੀ ਕਿਉਂ ਦੂਰ ਕੀਤੀ ਜਾਂਦੀ ਹੈ, ਕਿਉਂ ਜਿਹੜੀਆਂ ਵਿਦੇਸ਼ੀ ਭਾਸ਼ਾਵਾਂ ਨੇ ਉਹਨਾਂ 'ਤੇ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਵਾ? ਦੇਖੋ ਜੀ, ਇਹਦੇ ਪਿੱਛੇ ਬਹੁਤ ਜ਼ਿਆਦਾ ਕਾਰਨ ਹੁੰਦੇ ਨੇ, ਇਕੱਲੇ ਮਾਂ ਬਾਪ ਦਾ ਇਹਦੇ ਵਿੱਚ ਕਸੂਰ ਨਹੀਂ ਹੁੰਦਾ। ਉਹਨੂੰ ਆਲੇ ਦੁਆਲੇ ਦੇਖਣ ਤੋਂ ਇੱਦਾਂ ਲੱਗਦਾ ਵੀ ਸ਼ਾਇਦ ਵੀ ਜੇ ਮੈਂ ਬੱਚੇ ਨੂੰ ਆਪਣੇ ਨੂੰ ਬਾਹਰ ਭੇਜਣਾ ਜਾਂ ਬੱਚੇ ਨੂੰ ਕਿਤੇ ਹੋਰ ਭੇਜਣਾ ਤਾਂ ਇਹਦੇ ਨਾਲ ਸ਼ਾਇਦ ਉਹ ਜ਼ਿਆਦਾ ਸਿੱਖੂਗਾ, ਜਾਂ ਕਈ ਵਾਰੀ ਸਾਡਾ ਸਿਸਟਮ ਇੱਦਾਂ ਦਾ ਹੁੰਦਾ, ਸਿਸਟਮ ਦੇ ਵਿੱਚ ਆ ਜਾਂਦੇ ਆ ਮਾਂ ਬਾਪ। ਪਰ ਕਈ ਸਟੇਟਾਂ ਇੱਦਾਂ ਦੀਆਂ ਵੀ ਨੇ, ਕਈ ਦੇਸ਼ ਇੱਦਾਂ ਦੇ ਵੀ ਨੇ ਜਿੱਥੇ ਸਾਰਾ ਕੁਝ ਉਹਨਾਂ ਦੀ ਖੇਤਰੀ ਭਾਸ਼ਾ ਦੇ ਵਿੱਚ ਸਿਖਾਇਆ ਜਾਂਦਾ, ਉਹ ਸਾਡੇ ਆਲੇ ਦੁਆਲੇ ਸਾਰੇ ਜਾਗਰੂਕ ਹਨ। ਉਹ ਅਸੀਂ ਸੋਚਣਾ ਸਾਰੇ ਪੰਜਾਬੀਆਂ ਨੇ ਵੀ ਜਦੋਂ ਸਾਡੇ 'ਤੇ ਦੂਸਰੀ ਭਾਸ਼ਾ ਸਾਨੂੰ ਸਿੱਖਣੀ ਜ਼ਰੂਰੀ ਆ, ਪਰ ਜੇ ਲੱਦ ਦਿੱਤੀ ਜਾਵੇ ਵੀ ਇਸ ਭਾਸ਼ਾ ਦੇ ਵਿੱਚ ਤੁਸੀਂ
ਸਿਖਾਉਣਾ ਬੱਚੇ ਨੂੰ ਪੜ੍ਹਾਉਣਾ ਤਾਂ ਬੱਚਾ ਉਨੀ ਸਹਿਜਤਾ ਨਾਲ ਉਨੀ ਡੂੰਘਾਈ ਨਾਲ ਉਨੀ ਗਹਿਰਾਈ ਨਾਲ ਜਿੰਨੀ ਗਹਿਰਾਈ ਨਾਲ ਆਪਣੀ ਮਾਂ ਬੋਲੀ ਵਿੱਚ ਸਿੱਖ ਸਕਦਾ ਉਹ ਨਹੀਂ ਸਿੱਖ ਸਕੂਗਾ। ਪਿੱਛੇ ਜੀ ਗਵਰਨਮੈਂਟ ਸਕੂਲ ਨੇ ਜਿਹੜੇ ਬਹੁਤ ਜ਼ਿਆਦਾ ਬਦਨਾਮ ਕਰ ਦਿੱਤੇ ਗਏ ਸੀ ਕਿ ਟੀਚਰਸ ਆ ਜਿਹੜੇ ਮਿਹਨਤ ਨਹੀਂ ਕਰਦੇ, ਆਉਂਦੇ ਨੇ ਬੱਚਿਆਂ ਨੂੰ ਪੜ੍ਹਾਉਂਦੇ ਨਹੀਂ ਆ, ਲੇਕਿਨ ਹੁਣ ਇੱਕ ਨਵਾਂ ਰੂਪ ਆ ਜਿਹੜਾ ਸਾਹਮਣੇ ਆ ਰਿਹਾ ਕਿ ਟੀਚਰਸ ਆ ਅਲੱਗ ਅਲੱਗ ਤਰੀਕੇ ਲੱਭ ਰਹੇ ਨੇ ਕਿ ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਪੜ੍ਹਾਇਆ ਜਾਵੇ, ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਹਰ ਚੀਜ਼ ਦਾ ਗਿਆਨ ਦਿੱਤਾ ਜਾਵੇ, ਹੈ ਨਾ। ਅਤੇ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਹੁਣ ਜਿਹੜੇ ਐਡਮਿਸ਼ਨਸ ਨੇ ਸਰਕਾਰੀ ਸਕੂਲ ਦੇ ਵਿੱਚ ਇਸ ਸਾਲ ਵਧੀਆ ਨੇ, ਇਹੀ ਕਾਰਨ ਹੋ ਸਕਦਾ? ਨਹੀਂ, ਇਹ ਕਾਰਨ ਬਹੁਤ ਕਾਰਨ ਹੁੰਦੇ ਹਰ ਚੀਜ਼ ਦੇ ਜੀ। ਅਤੇ ਅਧਿਆਪਕ ਜਦੋਂ ਕ੍ਰੀਏਟਿਵ ਢੰਗ ਨਾਲ ਪੜ੍ਹਾਉਗੇ, ਚਾਹੇ ਉਹ ਕਿਸੇ ਵੀ ਸਕੂਲ 'ਚ ਹੋਣ, ਹੈ ਨਾ, ਅਧਿਆਪਕ ਤਾਂ ਅਧਿਆਪਕ ਹੈ ਜੀ, ਚਾਹੇ ਕਿਸੇ ਵੀ ਸਕੂਲ 'ਚ। ਜਦੋਂ ਉਹਦਾ ਟਾਰਗੇਟ ਸਾਡਾ ਮੇਨ ਫੋਕਸ ਬੱਚਾ, ਸਾਡਾ ਕੇਂਦਰ ਬਿੰਦੂ ਬੱਚਾ, ਜਿਹੜਾ ਅਧਿਆਪਕ ਬਣ ਜਾਂਦਾ ਤਾਂ ਉਹਦਾ ਇਹ ਸਭ ਤੋਂ ਵੱਡਾ ਉਦੇਸ਼ ਹੁੰਦਾ ਵੀ ਬੱਚੇ ਨੂੰ ਮੈਂ ਕਿੰਨੇ ਵਧੀਆ ਤੋਂ ਵਧੀਆ ਢੰਗ ਨਾਲ, ਕਿੰਨੀ ਵਧੀਆ ਤੋਂ ਵਧੀਆ ਗੱਲ ਸਿਖਾ ਸਕਾਂ। ਸੋ ਜਿਹੜਾ ਅਧਿਆਪਕ, ਜਿਹੜਾ ਵੀ ਅਧਿਆਪਕ ਚਾਹੇ ਕਿਤੇ ਵੀ ਹੈ ਜੀ, ਜੇ ਕੋਈ ਨਵੇਕਲਾ ਢੰਗ ਅਪਣਾਉਂਦਾ, ਕਿਸੇ ਵੀ ਵਿਧੀ ਨੂੰ ਅਪਣਾਉਂਦਾ, ਨਵੀਂ ਵਿਧੀ ਨੂੰ ਅਪਣਾਉਂਦਾ, ਤਾਂ ਮੈਨੂੰ ਲੱਗਦਾ ਹੁੰਦਾ ਵੀ ਉਹ ਚਾਹੇ ਕਿਸੇ ਵੀ ਸਕੂਲ ਵਿੱਚ ਹੋਵੇ ਤਾਂ ਬੱਚਿਆਂ ਨੂੰ ਬਹੁਤ ਕੁਝ ਦੇ ਸਕਦਾ ਉਹ, ਕਿਉਂਕਿ ਅਸੀਂ ਬੱਚੇ ਨੂੰ ਇੱਥੇ ਆਉਂਦੇ ਹਾਂ ਤਾਂ ਬੱਚੇ ਨੂੰ ਪੜ੍ਹਾਉਣ ਆਉਂਦੇ ਹਾਂ, ਸਿਖਾਉਣ ਆਉਂਦੇ ਹਾਂ, ਹੈ ਨਾ। ਅਤੇ ਬੱਚਿਆਂ ਨੂੰ ਕਿੰਨੀ ਖੁਸ਼ੀ ਹੁੰਦੀ ਆ ਪੜ੍ਹ ਕੇ? ਦੇਖੋ ਜੀ, ਪੰਜਾਬੀ ਤਾਂ ਉਹ ਨੇ ਜਿਹੜੇ ਸਾਰੀ ਗਾਉਂਦੇ ਨੇ, ਕੋਈ ਲੋਕੇ ਗਾ ਲੈਂਦਾ ਅਤੇ ਕੋਈ ਸਾਹਮਣੇ ਗਾ ਲੈਂਦਾ, ਕਹਿੰਦੇ ਆ ਕਿ ਇੱਟ ਪੱਟੇ 'ਤੇ ਉਹ ਸਿੰਗਰ ਬਾਹਰ ਨਿਕਲੇ ਆਉਂਦਾ ਪੰਜਾਬ 'ਚ। ਉਹ ਵੀ ਹਲੇ ਘੱਟ ਕਹਿੰਦੇ ਹੋ ਤੁਸੀਂ, ਤੁਸੀਂ ਮੈਨੂੰ ਦੱਸੋ ਕਿਹੜਾ ਪੰਜਾਬੀ ਜਿਹੜਾ ਨਹੀਂ ਗਾਉਂਦਾ? ਤੁਸੀਂ ਆਪ ਵੀ ਪੰਜਾਬੀ ਹੋ, ਹੈ ਨਾ, ਅਤੇ ਸਾਰੇ ਸਾਡੇ ਦਰਸ਼ਕ ਦੇਖਣ ਵਾਲੇ ਪੰਜਾਬੀ ਨੇ, ਹਰੇਕ ਪੰਜਾਬੀ ਗਾਉਂਦਾ। ਸੋ ਜੇ ਅਸੀਂ ਇਸ ਵਿਧੀ ਨੂੰ ਬੱਚਿਆਂ ਨੂੰ ਸਿਖਾਉਣ ਲਈ ਲੈ ਆਵਾਂਗੇ, ਮਨੋਰੰਜਨ ਵੀ ਹੋਜੂਗਾ, ਸਿੱਖਿਆ ਵੀ ਹੋਜੂਗੀ, ਹੈ ਨਾ ਜੀ। ਇਸੇ ਕਰਕੇ ਅਸੀਂ ਕੋਸ਼ਿਸ਼ ਕਰਦੇ ਹਾਂ ਬੱਚਿਆਂ ਨੂੰ ਇਕੱਲਾ ਪੰਜਾਬੀ ਮਾਂ ਬੋਲੀ ਵਾਲੇ ਗੀਤ ਹੀ ਨਹੀਂ, ਬੱਚਿਆਂ ਨੂੰ ਅੱਗੇ ਵਧਣ ਲਈ, ਉਹਨਾਂ ਦੇ ਅੰਦਰ ਊਰਜਾ ਭਰਨ ਲਈ ਇਸ ਤਰ੍ਹਾਂ ਦੇ ਬਹੁਤ ਸਾਰੇ ਗੀਤ ਨੇ ਜਿਹੜੇ ਅਸੀਂ 360 ਵੀਡੀਓ ਬਣਾਏ ਨੇ। ਕਿਸ ਤਰੀਕੇ ਦੇ ਨਾਲ? ਜਿਵੇਂ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ, ਹੋ ਜਦ ਚਾਹ ਨਾਲ ਪੜ੍ਹਦੇ ਨੇ ਬੜੇ ਸੋਹਣੇ ਲੱਗਦੇ ਨੇ, ਜਦ ਪੈਨਸਲ ਫੜਦੇ ਨੇ ਬੜੇ ਸੋਹਣੇ ਲੱਗਦੇ ਨੇ, ਬੜੇ ਪਿਆਰੇ ਲੱਗਦੇ ਨੇ। ਜਦੋਂ ਸਾਰੇ ਸਕੂਲ ਦੇ ਬੱਚੇ ਇਸ ਗੀਤ ਨੂੰ ਰਲ ਕੇ ਗਾਉਂਦੇ ਨੇ ਤਾਂ ਉਹਨਾਂ ਅੰਦਰ ਇੱਕ ਊਰਜਾ ਆਉਂਦੀ ਹੈ, ਇੱਕ ਜੋਸ਼ ਆਉਂਦਾ ਵੀ ਸਾਡੀ ਪ੍ਰਸ਼ੰਸਾ ਹੋ ਰਹੀ ਆ, ਬੱਚੇ ਨੂੰ ਬੜਾ ਹੌਂਸਲਾ ਮਿਲਦਾ, ਉਤਸ਼ਾਹ ਮਿਲਦਾ, ਹੈ ਨਾ। ਇਸੇ ਤਰ੍ਹਾਂ ਹੀ ਪੜ੍ਹ ਕੇ ਕਿਤਾਬਾਂ ਮੋਟੀਆਂ ਅਸੀਂ ਸਰ ਕਰਾਂਗੇ ਚੋਟੀਆਂ, ਜਦੋਂ ਬੱਚੇ ਗਾਉਂਦੇ ਅਸੀਂ ਸਰ ਕਰਾਂਗੇ ਚੋਟੀਆਂ, ਤਾਂ ਬੱਚੇ ਦੇ ਆਪਣੇ ਆਪ ਅੰਦਰ ਇੱਦਾਂ ਦੀ ਗੱਲ ਆਉਂਦੀ ਹੈ ਵੀ ਅਸੀਂ, ਹਾਂਜੀ, ਵੀ ਮੈਂ ਕੁਝ ਬਣਨਾ, ਮੈਂ ਮਹਾਨ ਬਣਨਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਵੀ, ਮੈਂ ਭਾਰਤ ਦੀ ਸ਼ਾਨ ਬਣਾਂਗਾ, ਮੈਂ ਬਹੁਤ ਮਹਾਨ ਬਣਾਂਗਾ, ਅਤੇ ਇਸ ਤਰ੍ਹਾਂ ਦੀਆਂ ਗੱਲਾਂ ਬੱਚੇ ਦੇ ਅੰਦਰ ਊਰਜਾ ਭਰਦੀਆਂ ਨੇ, ਜੋਸ਼ ਭਰਦੀਆਂ ਨੇ। ਸੋ ਇਸ ਤਰ੍ਹਾਂ ਦੇ ਅਸੀਂ ਗੀਤਾਂ ਨਾਲ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਨਵੇਕਲੇ ਢੰਗ ਅਪਣਾ ਕੇ ਜਿਹੜੀ ਪੜ੍ਹਾਈ ਨੂੰ ਨਾ ਬੱਚਿਆਂ ਨੂੰ ਕਹਿ ਦਿੱਤਾ ਜਾਂਦਾ ਕਿ ਬੋਰਿੰਗ ਆ, ਹੈ ਨਾ, ਉਹ ਚੀਜ਼ ਨੂੰ ਫਿਰ ਤੋਂ ਐਕਸਾਈਟਿਡ ਬਣਾਇਆ ਗਿਆ ਵਾ। ਦੇਖੋ, ਬੱਚਾ ਜਦੋਂ ਵਾਰ ਵਾਰ ਗੀਤ ਨੂੰ ਗਾਉਂਦਾ, ਇਕੱਲਾ ਸਕੂਲ ਵਿੱਚ ਨਹੀਂ, ਅਸੀਂ ਸਕੂਲ ਵਿੱਚ ਗਾ ਲਿਆ, ਉਸ ਤੋਂ ਬਾਅਦ ਬੱਚੇ ਨੇ ਘਰ ਜਾਣਾ, ਚਾਹੇ ਬੱਚਾ ਸੁੱਤਾ ਪਿਆ, ਉਹਦੇ ਸੁਪਨਿਆਂ ਵਿੱਚ ਵੀ ਉਹ ਗੱਲਾਂ ਆਉਣ, ਉਹਦੇ ਸੁਪਨਿਆਂ ਵਿੱਚ ਵੀ ਉਹ ਗੀਤ ਹੋਣ, ਉਹਦੇ ਆਲੇ ਦੁਆਲੇ ਉਹ ਗੀਤ ਨੱਚਦੇ ਹੋਣ, ਗੂੰਜਦੇ ਹੋਣ, ਬੱਚੇ ਦੇ ਖਿਆਲਾਂ 'ਚੋਂ ਗੀਤ ਗੂੰਜਣਗੇ ਤਾਂ ਉਹ ਗੱਲਾਂ ਵਾਰ ਵਾਰ ਦੁਹਰਾਊਗਾ। ਜਿਵੇਂ ਆਪਣੇ ਨਾਲ ਇੱਦਾਂ ਹੁੰਦਾ ਨਾ ਕਿ ਬਾਈ ਚਾਂਸ ਆਪਾਂ ਆਪਣੇ ਧਿਆਨ ਦੇ ਵਿੱਚ ਲੱਗੇ ਹੋਏ ਹਾਂ, ਸਵੇਰੇ ਆਪਾਂ ਕੋਈ ਗੀਤ ਸੁਣ ਲਏ, ਆਪਾਂ ਪੂਰਾ ਦਿਨ ਉਹ ਗੀਤ ਗੁਣਗੁਣਾਉਂਦੇ ਰਹਿੰਦੇ ਹਾਂ, ਅਤੇ ਉਸੇ ਤਰੀਕੇ ਦੇ ਨਾਲ ਇਹ ਬੱਚੇ ਵੀ ਸ਼ਾਇਦ ਇਹ ਜੋ ਤੁਸੀਂ ਪੜ੍ਹਾਉਂਦੇ ਉਹਨਾਂ ਨੂੰ ਉਹ ਗੁਣਗੁਣਾਉਂਦੇ ਰਹਿੰਦੇ ਹੋਣਗੇ। ਮੇਰਾ ਇਹੀ ਯਤਨ ਰਹਿੰਦਾ ਜੀ ਵੀ ਜਿਹੜੇ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਗੀਤ ਨੇ ਜਿਹੜੇ ਬੱਚੇ ਦੇ ਹਾਣ ਦੇ ਨਹੀਂ, ਬੱਚੇ ਦੇ ਲੈਵਲ ਦੇ ਨਹੀਂ, ਕਈ ਵਾਰ ਅਸੀਂ ਕਹਿ ਦਿੰਦੇ ਹਾਂ ਬੱਚਾ ਇਹ ਗੀਤ ਸੁਣਦਾ ਪਰ ਉਹਨੂੰ ਅਸੀਂ ਬਦਲ ਵੀ ਦੇਣਾ ਨਾ। ਸੋ ਨਾਲ ਮੇਰੀ ਇੱਕ ਕੋਸ਼ਿਸ਼ ਹੁੰਦੀ ਆ ਵੀ ਬੱਚੇ ਨੂੰ ਇੱਦਾਂ ਦਾ ਬਦਲ ਹੋਵੇ, ਬੱਚਾ ਜਦੋਂ ਗੀਤ ਗਾਊਗਾ ਉਹਨੂੰ ਲੱਗੇ ਮੇਰੇ ਆਪਣੇ ਗੀਤ ਨੇ, ਮੈਂ ਆਪਣੇ ਗੀਤ ਗਾਵਾਂ, ਮੈਂ ਹੋਰ ਗੀਤ ਕਿਉਂ ਸੁਣਾ। ਅਤੇ ਬੱਚੇ ਜਦੋਂ ਵਾਰ ਵਾਰ ਉਹਨਾਂ ਗੀਤਾਂ ਨੂੰ ਆਪ ਗਾਉਂਦੇ ਨੇ, ਬੱਚਿਆਂ ਨੂੰ ਗੀਤ ਲਿਖ ਕੇ ਦਿੰਦੇ ਆ, ਮੁਕਾਬਲਿਆਂ ਵਿੱਚ ਸਿੱਖਦੇ ਨੇ, ਤਾਂ ਜਿਹੜੇ ਕੰਪੀਟੀਸ਼ਨ ਦੇ ਵਿੱਚ ਬੱਚੇ ਨੇ ਗੀਤ ਜਿੱਤਿਆ ਹੁੰਦਾ ਤਾਂ ਉਹ ਬੱਚਾ ਵਾਰ ਵਾਰ ਉਹਨਾਂ ਗੀਤਾਂ ਨੂੰ ਹੀ ਗਾਉਂਦਾ। ਸੋ ਇਹ ਗੀਤ ਬੱਚਿਆਂ ਲਈ ਨੇ, ਬੱਚਿਆਂ ਲਈ ਬਣਾਏ ਗਏ ਨੇ, ਬੱਚਿਆਂ ਨਾਲ ਰਲ ਕੇ ਬਣਾਏ ਗਏ ਨੇ, ਬੱਚਿਆਂ ਨੂੰ ਲੱਗਦਾ ਵੀ ਮੇਰੇ ਗੀਤ ਨੇ, ਫਿਰ ਇਹਨਾਂ ਗੀਤਾਂ ਨੂੰ ਗਾਉਣਗੇ ਤਾਂ ਸਾਨੂੰ ਇਹ ਵੀ ਕਹਿਣ ਦੀ ਲੋੜ ਨਹੀਂ ਵੀ ਬੱਚੇ ਸਾਡੇ ਕਿੱਦਾਂ ਦੇ ਗੀਤ ਸੁਣਦੇ ਆ, ਅਸੀਂ ਉਹਨਾਂ ਨੂੰ ਚੰਗੇ ਗੀਤ ਨਾਲ, ਚੰਗੇ ਸੱਭਿਆਚਾਰ ਨਾਲ, ਚੰਗੇ ਸਾਹਿਤ ਨਾਲ, ਆਪਣੇ ਸੱਭਿਆਚਾਰ ਨਾਲ, ਆਪਣੀ ਬੋਲੀ ਨਾਲ, ਇਸ ਤਰੀਕੇ ਨਾਲ ਵਧੀਆ ਢੰਗ ਨਾਲ ਜੁੜ ਸਕਦੇ ਹਾਂ ਜੀ। ਇਸੇ ਤਰੀਕੇ ਨਾਲ ਪੰਜਾਬੀ ਮਾਂ ਬੋਲੀ ਨਾਲ ਬੱਚਾ ਜੁੜਿਆ ਰਹਿੰਦਾ, ਮਾਂ ਬੋਲੀ ਨਾਲ ਜੁੜਿਆ ਰਹਿੰਦਾ ਜੀ, ਮਾਂ ਬੋਲੀ ਨਾਲ ਵੀ ਜੁੜਿਆ ਰਹਿੰਦਾ, ਆਪਣੀ ਮਿੱਟੀ ਨਾਲ ਜੁੜਿਆ ਰਹਿੰਦਾ, ਆਪਣੀ ਜ਼ਿੰਦਗੀ ਨਾਲ ਜੁੜਿਆ ਰਹਿੰਦਾ, ਆਪਣੇ ਸੱਭਿਆਚਾਰ ਨਾਲ ਜੁੜਿਆ ਰਹਿੰਦਾ, ਸਾਡੇ ਗੌਰਵ ਨਾਲ, ਸਾਡੇ ਆਲੇ ਦੁਆਲੇ ਨਾਲ। ਬੱਚਾ ਜਾਣੀ ਸਭ ਤੋਂ ਜ਼ਰੂਰੀ ਗੱਲ ਇਹੀ ਆ ਵੀ ਮਾਂ ਬੋਲੀ ਇੱਕ ਉਹ ਰਾਹ ਵਾ ਜਿਹਦੇ ਰਾਹੀਂ ਉਹ ਸਾਰੀ ਜ਼ਿੰਦਗੀ ਪ੍ਰਤੀ, ਜਿਵੇਂ ਆਪਾਂ ਕਹਿੰਦੇ ਵੀ ਉਹਦਾ ਸਰਬਪੱਖੀ ਵਿਕਾਸ ਆ ਜਿਹੜਾ ਉਹ ਮਾਂ ਬੋਲੀ ਰਾਹੀਂ ਹੋ ਸਕਦਾ। ਜਿਵੇਂ ਬੰਦਾ ਕਿਤੇ ਵੀ ਚਲਾ ਜਾਏ ਪਰ ਉਹਨੂੰ ਜਿਹੜੇ ਸੁਪਨੇ ਆਉਂਦੇ ਆ ਉਹ ਮਾਂ ਬੋਲੀ 'ਚ। ਹਾਂਜੀ ਹਾਂਜੀ ਹਾਂਜੀ, ਲੱਖ ਪ੍ਰਦੇਸ਼ ਦੀ ਧਰਤੀ ਗਾਉਂਦੇ ਸੁਪਨੇ ਮਾਂ ਬੋਲੀ ਵਿੱਚ ਆਉਂਦੇ, ਹੈ ਨਾ। ਸੋ ਕੁਛ ਵੀ ਆ ਅਤੇ ਮਾਂ ਬੋਲੀ ਨੂੰ ਅਸੀਂ ਆਪਣੇ ਤੋਂ ਅਲੱਗ ਨਹੀਂ ਕਰ ਸਕਦੇ। ਕਈ ਵਾਰੀ ਅਸੀਂ ਮਾਂ ਬਾਪ ਇਹ ਸੋਚਦੇ ਹੁੰਦੇ ਆ ਵੀ ਜੇ ਬਹੁਤ ਜ਼ਿਆਦਾ ਦੂਸਰੀ ਭਾਸ਼ਾ ਵਿੱਚ ਅਸੀਂ ਇਸ ਨੂੰ ਸਿਖਾਵਾਂਗੇ
ਸਿਖਾਉਣ ਦੇ ਲਈ ਹੈ ਨਾ, ਮਾਂ ਬੋਲੀ ਨੂੰ ਬੱਚਿਆਂ ਨੂੰ ਸਮਝਾਉਣ ਦੇ ਲਈ ਕਿੰਨੇ ਕੁ ਤੁਹਾਨੂੰ ਖੁਦ ਕੰਮ ਕਰਨਾ ਪੈਂਦਾ? ਨਹੀਂ, ਇਹ ਇੱਦਾਂ ਵਾ ਵੀ ਇਹ ਤਾਂ ਮੇਰੀ ਰੁਚੀ ਵਾਲਾ ਕੰਮ ਆ ਜੀ, ਇਹ ਮੇਰਾ ਸ਼ੌਂਕ ਆ। ਜਿਵੇਂ ਕਿਸੇ ਨੇ ਕਿਹਾ ਵੀ ਤੂੰ ਪਹਾੜ 'ਤੇ ਚੜ੍ਹ ਰਿਹਾ, ਇੰਨਾ ਤੇਰੇ ਸਿਰ 'ਤੇ ਭਾਰ ਆ ਵੀ ਤੈਨੂੰ ਭਾਰ ਨਹੀਂ ਲੱਗਦਾ, ਉਹ ਕਹਿੰਦਾ ਵੀ ਇਹ ਤਾਂ ਮੇਰਾ ਸ਼ੌਂਕ ਆ, ਮੇਰੀ ਖੁਸ਼ੀ ਹੈ ਨਾ। ਸੋ ਚੰਗਾ ਲੱਗਦਾ ਜੀ ਇਹਦੇ ਲਈ, ਜੇ ਬੱਚਿਆਂ ਲਈ ਸਕੂਲ ਟਾਈਮ ਤੋਂ ਬਾਅਦ ਵੀ ਬੈਠਣਾ ਪਵੇ, ਸਕੂਲ ਟਾਈਮ ਤੋਂ ਬਾਅਦ ਵੀ ਉਹਨਾਂ ਨੂੰ ਗੀਤਾਂ ਦੀ ਤਿਆਰੀ ਕਰਵਾਉਣੀ ਹੋਵੇ, ਸਕੂਲ ਟਾਈਮ ਤੋਂ ਬਾਅਦ ਵੀ ਨਾਟਕ ਦੀ ਤਿਆਰੀ ਕਰਵਾਉਣੀ ਹੋਵੇ, ਤਾਂ ਬੱਚਿਆਂ ਦੇ ਨਾਲ ਮੈਨੂੰ ਲੱਗਦਾ ਹੁੰਦਾ ਅਸੀਂ ਬੱਚਿਆਂ ਨੂੰ ਕੁਝ ਨਹੀਂ ਦਿੰਦੇ, ਬੱਚਿਆਂ ਦੇ ਚਿਹਰੇ ਦਾ ਹਾਸਾ, ਬੱਚਿਆਂ ਦੇ ਚਿਹਰੇ ਦੀ ਖੁਸ਼ੀ, ਬੱਚਿਆਂ ਦੇ ਚਿਹਰੇ ਦਾ ਨੂਰ, ਜਦੋਂ ਉਹ ਵੇਖਦੇ ਹਾਂ ਤਾਂ ਸਾਨੂੰ ਆਪ ਨੂੰ ਐਨਰਜੀ ਮਿਲਦੀ ਹੈ, ਮੈਨੂੰ ਆਪ ਨੂੰ ਚੰਗਾ ਲੱਗਦਾ ਜੀ ਉਹ। ਅਤੇ ਮੈਸੇਜ ਕੀ ਦੇਣਾ ਚਾਹੁੰਦੇ ਹੋ ਤੁਸੀਂ? ਮੈਸੇਜ ਇਹੀ ਵੀ ਸਾਡੀ ਮਾਂ ਬੋਲੀ ਬਹੁਤ ਅਮੀਰ ਭਾਸ਼ਾ, ਸਾਡੀ ਦੁਨੀਆ ਦੀਆਂ ਬਹੁਤ ਸਾਰੀਆਂ ਭਾਸ਼ਾਵਾਂ ਦੇ ਵਿੱਚੋਂ ਇਹ ਉਹ ਭਾਸ਼ਾ ਵਾ ਜਿਹਦੇ ਵਿੱਚ ਸਾਡੇ ਵਿਦਵਾਨਾਂ ਨੇ, ਸਿੱਖ ਗੁਰੂਆਂ ਨੇ, ਬਹੁਤ ਲੇਖਕਾਂ ਨੇ ਬਹੁਤ ਮਹਾਨ ਸਾਹਿਤ ਦੀ ਰਚਨਾ ਕੀਤੀ ਹੈ ਨਾ। ਸੋ ਸਾਨੂੰ ਆਪਣੇ ਬੱਚਿਆਂ ਨੂੰ ਜੇ ਅਸੀਂ ਚੰਗੀਆਂ ਕਦਰਾਂ ਕੀਮਤਾਂ ਦੇਣ ਦੀ ਗੱਲ ਕਰਦੇ ਹਾਂ, ਜੇ ਉਸਦਾ ਸਰਵ ਪੱਖੀ ਵਿਕਾਸ ਕਰਨ ਦੀ ਗੱਲ ਕਰਦੇ ਹਾਂ, ਤਾਂ ਮਾਂ ਬੋਲੀ ਨਾਲ ਆਪਣੇ ਬੱਚਿਆਂ ਨੂੰ, ਆਪਣੀ ਮਿੱਟੀ ਨਾਲ, ਆਪਣੇ ਪੰਜਾਬ ਨਾਲ ਅਤੇ ਜੋੜ ਕੇ ਰੱਖਣਾ, ਤਾਂ ਮਾਂ ਬੋਲੀ ਦਾ ਬਹੁਤ ਬਹੁਤ ਵੱਡਾ ਯੋਗਦਾਨ ਹੈ ਜੀ। ਸੋ ਇਸ ਸਾਡੇ ਨਾਲ ਸਰਕਾਰੀ ਸਕੂਲ ਦੇ ਟੀਚਰ ਕਰਮਜੀਤ ਗਰੇਵਾਲ ਜੀ, ਜਿਨ੍ਹਾਂ ਨੇ ਇੱਕ ਨਿਵੇਕਲੇ ਢੰਗ ਦੇ ਨਾਲ ਬੱਚਿਆਂ ਨੂੰ ਪੰਜਾਬੀ ਬੋਲਣੀ ਸਿਖਾ ਰਹੇ ਆ, ਪੰਜਾਬੀ ਦਾ ਜਿਹੜਾ ਉੜਾੜਾ ਵਾ ਉਹ ਸਿਖਾ ਰਹੇ ਨੇ, ਅਤੇ ਬੱਚੇ ਵੀ ਬੜੇ ਖੁਸ਼ ਹੁੰਦੇ ਨੇ ਜਦੋਂ ਗਾ ਗਾ ਕੇ ਉਹ ਪੰਜਾਬੀ ਆ ਜਿਹੜੀ ਸਿੱਖਦੇ ਨੇ, ਬੋਲਦੇ ਨੇ, ਅਤੇ ਉਹਨਾਂ ਦੇ ਮਨਾਂ ਦੇ ਵਿੱਚ, ਉਹਨਾਂ ਦੇ ਸੁਪਨਿਆਂ ਦੇ ਵਿੱਚ ਉਹ ਪੰਜਾਬੀ ਮਾਂ ਬੋਲੀ ਆ ਗੁਣਗੁਣਾਉਂਦੀ ਰਹਿੰਦੀ ਆ। ਅਤੇ ਜੇਕਰ ਤੁਸੀਂ ਵੀ ਅੱਗੇ ਵਧਣਾ ਹੈ, ਆਪਣੇ ਬੱਚਿਆਂ ਨੂੰ ਚੰਗੀ ਸ਼ਿਕਸ਼ਾ ਦੇਣੀ ਹੈ, ਤਾਂ ਕਦੀ ਵੀ ਉਹਨੂੰ ਆਪਣੀ ਪੰਜਾਬੀ ਮਾਂ ਬੋਲੀ ਤੋਂ ਦੂਰ ਨਾ ਕਰੋ। ਕੈਮਰਾਮੈਨ ਆਕਾਸ਼ ਦੇ ਨਾਲ ਮੈਂ ਇਸ਼ਾ ਪ੍ਰੋ ਪੰਜਾਬ ਲੁਧਿਆਣਾ।